बिस्मिल्लाहिर्रहमानिर्रहीम। नाज़रीन चूंकि कबड्डी पंजाबियों का खेड है, इस वास्ते प्रोग्राम भी असी पंजाबी ही करांगे। तो मेरे नाल मौजूद ने जनाब लाला अबैदुल्ला कंबो साहब। तो सानू इन्हां ते ना सिर्फ कबड्डी का कौमी प्लेयर होने ते फखर है, बल्कि साड़ी चूंकि बरादरी नाल इन्हां दा तल्लक है, इसलिए सानू इन्हां ते दो वारी फखर है। तो लाला अबैदुल्ला साहब को असी पुछांगे कि इस वक्त साड़ी कबड्डी की जिहड़ी टीम है उहदी की पोजिशन है। लाला जी, ये दसो कि साड़ी इस वेले जिहड़ी कबड्डी की टीम है, क्या अगले वर्ल्ड कप लई तैयार है? जी बिस्मिल्लाह रहमान रहीम। बिल्कुल जी, कबड्डी साड़ी है पंजाब दा खापती खेल है, तो पंजाब च खेली जाती है। पंजाब दे नाल नाल खेलन दे विच पूरे पाकिस्तान च खेली जा रही है, बल्कि पूरे वर्ल्ड ते नू हाँ जी देखा जा रहा, खेलिया जा रहा वा। तो जिहड़ी साड़ी पाकिस्तान की टीम, असी वर्ल्ड चैंपियन कबड्डी दे 2020 वर्ल्ड कप होया सी, उह असी विनर कीता सीगा। अल्लाह का बहुत शुक्र है, अल्लाह ने बहुत इज्जत दी कबड्डी, तो साड़ी जिहड़ी टीम है वह भी बहुत फिट है। इंशाला वर्ल्ड कप खेलने वास्ते या कोई भी इवेंट होएगा, तो उम्मीद है भी इंशाला विनर करेगी। लाला, ये दसो भी कबड्डी का फाइनल अगर इंडिया च हो तो वह जीत जाते हैं, पाकिस्तान च हो तो असी जीत जाने। एक आम तसर यह है भी उत्थे वो हेरा फेरी कर लेंगे, इतने असी डंडी मार लें, ये गल सही है? नहीं, इदा दियाँ तो नहीं गल्लां होंदियाँ, बस थोड़ा जिहा होम ग्राउंड का हुंदा वा कि उन्होंने जो इंडिया जाके खेलो पंजाब च, उन्होंने होम ग्राउंड हों, थोड़ा जिहा प्रैशर राइज हो जाते प्लेयर या उन्होंने प्लेयर इतने आते प्रैशर राइज होंगे, दो नंबर ही तो नहीं होंगी कितने भी, तो क्योंकि ऑन कैमरा सारा कुछ हो रहा हों, दो नंबर ही हो फिर ऑन कैमरा ही तो सारा कुछ नज़र आ जाता वा। ते लाला जी, दसो हुण तक किन्ने वर्ल्ड कप तुसी खेड चुके हो, ते किन्ने वर्ल्ड कप तुहाडी कप्तानी च खेडे गए ने? मैं वर्ल्ड कप 6 वर्ल्ड कप खेले है जी। अच्छा जी। ते वाइस कैप्टन भी रहा हां 2 वर्ल्ड कप दा। अच्छा। ते बाकी होर एशिया कप खेले ने 2। सही। ते इस तरह लीकां बहुत सारियां खेलियां ने बाहर, जां आस्ट्रेलिया कप, कैनेडा कप, अच्छा यूके कप, वर्ल्ड कप तो अलावा जो मैं इवेंट खेले हुए हैं। तो मैं 12-14 साल हो गए पाकिस्तान टीम की नुमाइंदगी कर रहा हूँ, पाकिस्तान वालों खेल रहा, कोई भी इवेंट हो तो अल्लाह का शुक्र है खेली का। तो लाला जी, तुसी 6 वर्ल्ड कप खेडे ने, जीते किन्ने ने? जीतया 1 ही है जी, जो पाकिस्तान आखिरी होया आखिरी, वह भी 4 वर्ल्ड कप असी सैकंड होए हैं, 1 वर्ल्ड कप से 2011 वाला, वह असी 3rd होए थे। फाइनल किदा होया सी? उहदे च होया सी कैनेडा दा ते इंडिया दा, असी कैनेडा को सैमी फाइनल लूज कर गए सी। अच्छा। ते कुछ 1-2 पॉइंटा तो सही साडे प्लेयर सी उदो इंजर हो गए सी, उहदी वजह तों फिर असी सैमी फाइनल लूज कीता सी। ते जिहड़े 4 तुसी हारे ने, उह वी इंडिया कोल ही हारे सी? जी, इंडिया कोल। ते 1 वारी असी उहनां नूं हराया। हां जी। ते हुण लाला जी, कदों वर्ल्ड कप होण दा इमकान है? लॉन्च ते फेडरेशन ने कीता सी 2024 च, भी पाकिस्तान को नुमाइंदगी वर्ल्ड कप की 2026 च कराऊंगे। हूँ 2024 चढ़ेगा तो फिर पता चलेगा। नहीं, कोई हल चुल है कोई जो साड़ी फेडरेशन है कि वो कोई तैयारियों लगी हुई, तो किसी ने कहा भी तेल शेल मार के रखो, बाकियों को क्या होगा कि जनाब प्रैक्टिस करो, कोई ऐसी गल है? बस कोई लीग का प्रोग्राम चल रहा जी। तो लीग कि पाकिस्तान के लीग होगी कबड्डी की, जिस तरह क्रिकेट लीग होंदी है, क्रिकेट लीग ते, अच्छा ओदे विच इंडिया दे खिलाड़ी भी आणगे? जी, पूरी दुनिया दे खिलाड़ी आणगे ओदे च, इंडिया तों, ईरान तों, इंग्लैंड तों, कैनेडा तों, आस्ट्रेलिया तों, जिहड़े जिहड़े मुल्कां च कबड्डी खेली जांदी है उहनां दे उम्मीद है भी प्लेयर पाकिस्तान च आणगे खेलण। बड़ी खबर होएगी क्या इंडिया दे जिहड़े प्लेयर ने या इंडिया ने अपने प्लेयरां नूं कबड्डी खेडण दी पाकिस्तान च इजाजत दे दित्ती है? ये तो अपना मीटिंग हुई सी लाहौर, उन्होंने जो प्रेजिडेंट से कबड्डी का वो आया हुआ लाहौर मीटिंग, उत्थे बह के उन्होंने सैन वगैरह भी हुए, सारा कुछ मीटिंग तय हुई है भी इवेंट का आगाज होएगा या कोई शेड्यूल निकलेगा फिर अपने प्लेयर भेज देंगे। तो उत्थे लीग होएगी, तुसी भी जाओगे? जी, असी खेली है 2014 से जाके लीग इंडिया च। अच्छा लाला जी, ये भी दसो साढ़े लोगों को कि जिस तरह साढ़े क्रिकेट के खिलाड़ियों का बड़ा खास ख्याल रखा जाता है, तुहानू फी मैच की किन्नी फीस मिलती है साढ़े खिलाड़ियों को? साड़ी कोई मैच फीस नहीं जी, अपना सानू सिर्फ मैच टूरनामेंट का जो नाम होंदा वा ते वो फिर एडवाइज किया जाता भी है, वह भी कैटागरी के हिसाब में भी है देने देने देने,
ਤੇ ਉਹਦਾ ਮੈਚ ਫੀਸ ਸਾਡੀ ਕੋਈ ਨਹੀਂ, ਚਾਹੇ ਵਰਲਡ ਕੱਪ ਆ ਜਾਂ ਏਸ਼ੀਆ ਕੱਪ ਆ ਜਾਂ ਕੋਈ, ਫੀਸ ਵੀ ਲੈ ਲਈ ਖੇਡਣਾ। ਹਾਂਜੀ, ਫੀਸ ਵੀ ਲੈ ਲਈ। ਤੇ ਜਦੋਂ ਤੁਸੀਂ ਬਾਹਰ ਜਾਂਦੇ ਹੋ, ਇੰਡੀਆ ਜਾਂਦੇ ਹੋ, ਅੱਗੇ ਪਿੱਛੇ ਜਾਂਦੇ ਹੋ, ਤੇ ਆਪਣੇ ਟਿਕਟ ਤੇ ਜਾਂਦੇ ਹੋ ਜਾਂ ਟਿਕਟ ਦਾ ਤੁਹਾਡਾ ਗੌਰਮੈਂਟ ਅਰੇਂਜ ਕਰਦੀ? ਨਹੀਂ, ਅਗਰ ਅਸੀਂ ਇੰਡੀਆ ਜਾਂਦੇ ਹੋ ਤੇ ਫਿਰ ਇੱਕ ਲੋਕਲੀ ਸਫ਼ਰ ਬਣ ਜਾਂਦਾ ਵਾਹਗਾ ਬਾਰਡਰ ਕ੍ਰਾਸ ਕਰਕੇ, ਤੇ ਆਖਰ ਬੱਸ ਦਾ ਵੀ ਤੇ ਟਿਕਟ ਦੇਣਾ ਹੀ ਹੁੰਦਾ ਨਾ ਉੱਥੇ ਰਿਹਾਇਸ਼। ਬੱਸ ਤੋਂ ਕਿੰਨਾ ਕੁ ਟਾਈਮ ਲੱਗਦਾ ਜੀ? ਉਹ ਬੱਸ ਇੱਕ ਤੇ ਲੈ ਜਾਂਦੀ ਉੱਥੇ, ਅੱਗੋਂ ਉਹਨਾਂ ਦੀਆਂ ਗੱਡੀਆਂ ਖੜੀਆਂ ਹੁੰਦੀਆਂ ਉਹ ਲੈ ਜਾਂਦੇ ਆ। ਫਿਰ ਇੱਦਾਂ ਅਗਰ ਅਸੀਂ ਦੂਜੀਆਂ ਕੰਟਰੀਆਂ ਖੇਲਣ ਜਾਈਦਾ, ਉਹ ਫਿਰ ਸਾਡੇ ਕਲੱਬਾਂ ਨਾਲ ਕੰਟੈਕਟ ਹੁੰਦੇ ਆ, ਉਹ ਫਿਰ ਉਹ ਟਿਕਟ ਦਾ ਉਹ ਅਰੇਂਜ ਕਰਕੇ ਦਿੰਦੇ ਸਨ। ਯਾਨੀ ਗੌਰਮੈਂਟ ਆਫ ਪਾਕਿਸਤਾਨ ਬੜੀ ਜ਼ਿੰਮਾ ਹੈ। ਹਾਂਜੀ, ਹਿੰਗ ਲੱਗੇ ਨਾ ਪਟਕੜੀ ਤੇ ਵਰਲਡ ਕੱਪ। ਹਾਂ, ਬਿਲਕੁਲ ਇੱਦਾਂ ਹੀ। ਅੱਛਾ ਲਾਲਾ ਜੀ, ਇਹ ਦੱਸੋ ਬਈ ਤੁਸੀਂ ਇਸ ਕਬੱਡੀ 'ਚ ਸ਼ੁਰੂ ਤੇ ਤੁਹਾਨੂੰ ਲੱਭੀ ਲੱਭੀ ਕੋਈ ਪੈਸਾ ਟਕਾ ਵੀ ਕਮਾਇਆ ਕਿ ਨਹੀਂ? ਪੈਸਾ ਅੱਲਾ ਦਾ ਸ਼ੁਕਰ ਆ ਜੀ, ਬਾਹਰ ਜਿਹੜੇ ਮੈਚ ਕਾਉਂਟੀਆਂ ਵਗੈਰਾ ਖੇਲੀ ਦੀਆਂ ਉਹਨਾਂ 'ਚ ਪੈਸੇ ਮਿਲਦੇ ਅੱਛੇ ਖਾਸੇ, ਤਕਰੀਬਨ ਅੱਲਾ ਦਾ ਸ਼ੁਕਰ ਆ ਗੁਜ਼ਾਰਾ ਹੋ ਜਾਂਦਾ ਵਾ। ਅਤੇ ਜਾਂ ਇੱਥੇ ਪ੍ਰਾਈਵੇਟ ਮੈਚ ਖੇਲ ਕੇ ਆ ਮੇਲਿਆਂ 'ਤੇ, ਜਾਂ ਕੋਈ ਵੈਸੇ ਕੋਈ ਮੈਚ ਔਰਗਨਾਈਜ਼ਰ ਕਰਦਾ ਵਾ, ਉਸ ਮੈਚ 'ਤੇ ਇਨਾਮ ਵਗੈਰਾ ਹੁੰਦਾ ਵਾ, ਉੱਥੋਂ ਪੈਸੇ ਮਿਲਦੇ। ਅਤੇ ਜਿਹੜਾ ਤੁਸੀਂ ਵਰਲਡ ਕੱਪ ਜਿੱਤਿਆ ਸੀ, ਹਕੂਮਤ ਨੇ ਕੋਈ ਤੁਹਾਨੂੰ ਕੋਈ ਪਲਾਟ ਸ਼ਲਾਟ ਵੀ ਦਿੱਤਾ ਜਾਂ ਉਹਨਾਂ ਨੇ ਕਿਹਾ ਬਸ ਠੀਕ ਹੈ ਜਿੱਤ ਲਿਆ ਤਾਂ ਬਸ ਮੌਜਾਂ ਕਰੋ? ਨਹੀਂ ਜੀ, ਉਹਦੇ 'ਚ ਇਨਾਮ ਸੀਗਾ 2 ਕਰੋੜ ਰੁਪਇਆ। ਅੱਛਾ, ਫਸਟ ਨੂੰ, ਸੈਕਿੰਡ ਨੂੰ ਕਰੋੜ ਰੁਪਇਆ ਸੀ। ਉਹ 2 ਕਰੋੜ ਰੁਪਇਆ ਸਿਰਫ ਪਲੇਅਰਾਂ ਦੇ ਡਿਵਾਈਸ ਹੋਇਆ, ਬਾਕੀ ਫੈਡਰੇਸ਼ਨ ਆਪਣਾ ਗੌਰਮੈਂਟ ਨੇ ਕੋਈ ਚੀਜ਼ ਨਹੀਂ ਸਾਨੂੰ ਦਿੱਤੀ। ਸਰਦਾਰ ਸਾਹਿਬ ਨਾਲ ਸਾਡੀ ਮੁਲਾਕਾਤ ਵੀ ਹੋਈ ਸੀ ਇਸੇ ਮਾਮਲੇ 'ਚ। ਅੱਛਾ, ਪੀਸ ਅਸੀਂ ਮਾੜੇ ਘਰਾਂ ਦੇ ਲੋਕ ਹਾਂ, ਸਾਡੇ ਨਾਲ ਤਾਮਨ ਕਰੋ, ਅਤੇ ਆਉਂਦੇ ਸੀ ਕਰਾਂਗੇ, ਲੇਕਿਨ ਕੋਈ ਚੀਜ਼ ਨਹੀਂ। ਇਹ ਤੁਸੀਂ ਕਿਹਾ ਸੀ ਵੀ ਅਸੀਂ ਮਾੜੇ ਘਰਾਂ ਦੇ ਤਕੜੇ ਲੋਕ, ਤਕੜੇ ਤੋਂ ਤਾਂ ਹੀ ਤੁਸੀਂ ਵਰਲਡ ਕੱਪ ਜਿੱਤਿਆ। ਹਾਂਜੀ, ਉਹ ਤਾਂ ਅੱਲਾ ਦਾ ਸ਼ੁਕਰ ਆ। ਅਤੇ ਤੁਸੀਂ ਲਾਲਾ ਜੀ ਕਿੰਨੇ ਭਰਾ ਖੇਡਦੇ ਹੋ ਕਬੱਡੀ? ਅਸੀਂ ਜੀ 7 ਭਾਈ ਹਾਂ, 5 ਭਾਈ ਖੇਡਦੇ ਸੀਗੇ ਕਬੱਡੀ। ਅੱਛਾ, ਅਤੇ 2 ਭਾਈ ਰਿਟਾਇਰਮੈਂਟ ਦੇ ਗਏ ਕਬੱਡੀ, 3 ਅਸੀਂ ਖੇਡ ਰਹੇ। ਅਤੇ ਜਿਹੜੇ ਦੂਜੇ ਨਾਲ ਖੇਡਦੇ ਨੇ ਉਹਨਾਂ ਦੇ ਨਾਂ ਕੀ ਨੇ? ਲਾਲਾ ਸਗੀਰ ਹੈ, ਲਾਲਾ ਸੈਫੁੱਲਾ ਮੇਰੇ ਤੋਂ ਛੋਟਾ ਵਾ, ਬਾਕੀ ਵੱਡੇ ਭਾਈ ਸੀ ਲਾਲਾ ਤਨਵੀਰ ਅਤੇ ਲਾਲਾ ਨਵੀਰ। ਅਤੇ ਲਾਲਾ ਜੀ, ਤੁਸੀਂ ਬੜਾ ਨਾਂ ਕਮਾਇਆ, ਜਿਹੜੇ ਤੁਹਾਡੇ ਬਾਕੀ ਭਰਾ ਨੇ ਉਹਨਾਂ 'ਚ ਤੁਸੀਂ ਦੇਖ ਰਹੇ ਹੋ ਕਿ ਤੁਹਾਡੀ ਤਰ੍ਹਾਂ ਉੱਭਰਦਾ ਖਿਲਾੜੀ ਹੋਵੇ ਜਿਹੜਾ ਕੌਮੀ ਲੈਵਲ 'ਤੇ ਆਪਣਾ ਨਾਂ ਬਣਾਏਗਾ? ਜੀ, ਅਸੀਂ ਤਿੰਨੋਂ ਭਾਈ ਕੌਮੀ ਟੀਮ 'ਚ ਖੇਡ ਚੁੱਕੇ ਹਾਂ। ਲੇਕਿਨ ਲਾਲਾ ਬੈਦੁੱਲਾ ਜਿਹੜਾ ਸਰਹੱਦ ਪਾਰ ਵੀ ਉਨਾ ਹੀ ਮਸ਼ਹੂਰ ਹੈ ਜਿੰਨਾ ਇੱਧਰ ਮਸ਼ਹੂਰ ਹੈ, ਉਨਾ ਹੀ ਕੈਨੇਡਾ 'ਚ ਮਸ਼ਹੂਰ ਹੈ। ਲੇਕਿਨ ਸੈਫੁੱਲਾ ਜਾਂ ਦੂਜੇ ਭਾਈ ਸਗੀਰ ਦਾ, ਸਗੀਰ ਦੱਸਿਆ ਨਾ ਨਾਂ, ਉਹਨਾਂ ਦਾ ਨਾਂ ਇੰਨਾ ਮਸ਼ਹੂਰ ਨਹੀਂ ਹੈ ਜਿੰਨਾ ਦਾ ਤੁਹਾਡਾ ਹੈ। ਬਸ ਜੀ, ਇਹ ਕੁਦਰਤ ਦਾ ਨਿਜ਼ਾਮ ਆ, ਹਰ ਇਨਸਾਨ ਆਪਣੇ ਆਪਣੇ ਨਸੀਬ ਲੈ ਕੇ ਜੰਮਦਾ ਜੀ। ਅਤੇ ਲਾਲਾ ਜੀ, ਵਿਆਹ ਹੋ ਗਿਆ ਤੁਹਾਡਾ? ਜੀ, ਬੱਚੇ ਨੇ ਮੇਰੇ ਜੀ 4। ਅੱਛਾ, 4ੇ ਪੁੱਤਰ ਨੇ? ਨਹੀਂ, 2 ਬੇਟੀਆਂ 2 ਬੇਟੇ। ਅਤੇ ਉਹਨਾਂ ਨੂੰ ਵੀ ਇੱਕ ਬਾਰਡਰ ਬਣਾਓਗੇ? ਜੀ, ਉਹ ਤਾਂ ਨਸੀਬ ਆ ਉਹਨਾਂ ਦੇ, ਕੋਸ਼ਿਸ਼ ਤਾਂ ਕਰਾਂਗੇ ਜੀ, ਉਹਨਾਂ ਨੂੰ ਪਹਿਲੇ ਤਾਂ ਸਟੱਡੀ ਕਰਾਵਾਂਗੇ। ਅੱਛਾ, ਅਤੇ ਫਿਰ ਉਸ ਤੋਂ ਬਾਅਦ ਦੇਖਾਂਗੇ ਅਗਰ ਕੋਈ। ਅਤੇ ਤੁਹਾਡੀ ਆਪਣੀ ਤਾਲੀਮ ਕਿੰਨੀ ਹੈ ਲਾਲਾ? ਮੇਰੀ ਅੰਡਰ ਮੈਟ੍ਰਿਕ ਹੈ ਜੀ, ਮੈਂ ਮੈਟ੍ਰਿਕ 'ਚ 2 ਸੈਂਪਲੀਆਂ ਮੇਰੀਆਂ ਆਈਆਂ ਸੀ, ਮੁੜ ਕੇ ਕਬੱਡੀ ਵਾਲੀ ਰੁਝਾਨ ਸੀ ਸਾਰਾ ਗੇਮ ਵੱਲ, ਉਸ ਤੋਂ ਬਾਅਦ ਤਵੱਜੋ ਹੀ ਨਹੀਂ ਕੀਤੀ। ਸਾਡੇ ਪਿੰਡ ਦੀ ਵੈਸੇ ਬੜੀ ਜ਼ਬਰਦਸਤ ਟੀਮ ਹੁੰਦੀ ਸੀ, ਪਿੰਡ ਮਾਂਗਟ ਦੀ ਨਾ ਮੁੰਡੇ, ਉਹਨੇ ਡਿਵੀਜ਼ਨ ਵੀ ਜਿੱਤਿਆ ਸੀ। ਪਰ ਮੈਂ ਇਹ ਵੇਖਿਆ ਕੌਡੀ ਦੇ ਖਿਲਾੜੀ ਪੜ੍ਹਦੇ ਪੁੜ੍ਹਦੇ ਕੋਈ ਨਹੀਂ, ਉਸ ਵੇਲੇ ਵੀ ਉਹਨਾਂ 'ਚ ਪੜ੍ਹਨੇ ਦਾ ਕੋਈ ਰੁਝਾਨ ਨਹੀਂ ਸੀ ਹੁੰਦਾ, ਅੰਡਰ ਮੈਟ੍ਰਿਕ ਹੀ ਰਹਿੰਦੇ ਨੇ, ਉਹ ਕਈ ਕਈ ਸਾਲ ਮੈਟ੍ਰਿਕ ਚਲਾਉਂਦੇ ਨੇ, ਸਕੂਲ ਵੱਲੋਂ ਖੇਡਦੇ ਰਹਿੰਦੇ ਨੇ। ਨਹੀਂ ਜੀ, ਹੁਣ ਦੌਰ ਚੇਂਜ ਹੋ ਗਿਆ ਵਾ, ਮੇਰੇ ਭਤੀਜੇ ਨੇ 3, ਇੱਕ ਨੇ ਐੱਮ ਐੱਸ ਸੀ ਕੀਤੀ ਹੈ ਸਪੋਰਟਸ ਐੱਮ ਐੱਸ ਸੀ, ਅਤੇ 2 ਵਾ ਉਹ ਐੱਫ ਐੱਚ ਆਪਣਾ ਪੜ੍ਹ ਰਹੇ ਨੇ, ਨਾਲ ਗੇਮ ਵੀ ਕਰ ਰਹੇ ਆ, ਕਬੱਡੀ ਵੀ ਚੰਗੀ ਖੇਡਦੇ ਨੇ ਜੀ, ਕਬੱਡੀ ਵੀ ਨੈਸ਼ਨਲ, ਇੱਕ ਜਿਹੜਾ ਵੱਡਾ ਵਾ ਉਹਨੇ ਨੈਸ਼ਨਲ 2 ਦਫ਼ਾ ਖੇਲੀ ਹੈ। ਇਹ ਤੁਹਾਨੂੰ ਆਪਣੇ ਵਾਲਦ ਸਾਹਿਬ ਦੀ ਤਰਫੋਂ, ਇਹ ਕਬੱਡੀ ਦੇ ਜਰਾਸੀਮ ਆਏ ਨੇ ਤੁਹਾਡੇ ਦਾਦਾ ਜੀ ਦੀ ਤਰਫੋਂ, ਕਿੱਧਰੋਂ ਮਤਲਬ ਕਿੱਥੋਂ ਸ਼ੌਕ ਪੈ ਗਿਆ ਤੁਹਾਨੂੰ? ਵਾਲਦ ਸਾਹਿਬ ਵੀ ਖੇਡਦੇ ਸੀਗੇ ਕਬੱਡੀ, ਕੁਸ਼ਤੀ ਵੀ ਕਰਦੇ ਸੀਗੇ। ਅੱਛਾ, ਅਤੇ ਪਹਿਲੇ ਤਾਂ ਜੇ ਅਸੀਂ ਛੋਟੇ ਸੀਗੇ ਬਹੁਤ ਸਖਤੀ ਕਰਦੇ ਸੀ ਯਾਰ, ਇਹਦੇ 'ਚ ਇੰਜਰੀ ਬਹੁਤ ਜ਼ਿਆਦਾ ਹੁੰਦੀ ਹੈ, ਸੱਟਾਂ ਬਹੁਤ ਲੱਗਦੀਆਂ, ਨਾ ਖੇਲਿਆ ਕਰੋ। ਅਤੇ ਫਿਰ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਨਹੀਂ ਮੇਰੇ ਬੇਟੇ ਅੱਛਾ ਖੇਲਦੇ ਆ, ਉਹਨਾਂ ਨੇ ਫਿਰ ਸਪੋਰਟ ਕਰਨਾ ਸ਼ੁਰੂ ਕੀਤਾ ਕਿ ਨਹੀਂ ਯਾਰ, ਚਲੋ ਜੇ ਅੱਲਾ ਪਾ ਕੇ ਇਹਨਾਂ ਨੂੰ ਇੱਜ਼ਤ ਦੇਵੇ, ਮੁਕਾਮ ਦੇਵੇ। ਅਤੇ ਪਿੰਡ 'ਚ ਲਾਲਾ ਜੀ ਕਿਸ ਤਰ੍ਹਾਂ ਤੁਸੀਂ, ਤੁਹਾਡਾ ਹੁਣ ਟੱਬਰ ਮਸ਼ਹੂਰ ਹੈ, ਮਤਲਬ ਪੂਰੀ ਦੁਨੀਆ 'ਚ ਤਾਂ ਕਹਿ ਲੈਂਦੇ ਹੁਣ ਤੁਸੀਂ ਕਬੱਡਰ ਦੇ ਤੌਰ 'ਤੇ ਮਸ਼ਹੂਰ ਹੈ, ਪਿੰਡ 'ਚ ਕਬੱਡਰਾਂ ਦਾ ਘਰ ਤੁਹਾਡੇ ਘਰ ਨੂੰ ਕਿਹਾ ਜਾਂਦਾ ਹੈ, ਜਾਂ ਲਾਲੇ ਬੈਦੁੱਲੇ ਦਾ ਘਰ, ਕੰਬੋਆਂ ਦਾ ਘਰ, ਕੀ ਕਿਹਾ ਜਾਂਦਾ ਪਿੰਡ 'ਚ? ਨਹੀਂ ਜੀ, ਲਾਲਿਆਂ ਦਾ ਘਰ ਹੀ ਕਿਹਾ ਜਾਂਦਾ ਜੀ। ਅੱਛਾ, ਜੇ ਜੇ ਕੋਈ ਬਾਹਰੋਂ ਬੰਦਾ ਆ ਜਾਵੇ ਉਹ ਤਾਂ ਫਿਰ ਲਾਲੇ ਬੈਦੁੱਲਾ ਦਾ ਘਰ ਕਹਿ ਦਿੰਦਾ, ਜਾਂ ਸਾਰੇ ਕਹਿ ਦਿੰਦੇ ਲਾਲਿਆਂ ਦਾ ਘਰ ਇੱਧਰ ਆ, ਕੋਈ ਪੁੱਛ ਲਵੇ ਨਾ ਲਾਲੇ ਬੈਦੁੱਲਾ ਦਾ ਘਰ ਜਾਣਾ, ਜਾਂ ਕੋਈ, ਯਾਨੀ ਤੁਸੀਂ ਹੁਣ ਆਪਣੇ ਅੱਬਾ ਜੀ ਤੋਂ ਵੀ ਜ਼ਿਆਦਾ ਮਸ਼ਹੂਰ ਹੋ ਗਏ। ਹਾਂਜੀ, ਅੱਲਾ ਦਾ ਸ਼ੁਕਰ। ਅੱਛਾ, ਉਹਨਾਂ ਦੀਆਂ ਦੁਆਵਾਂ ਨਾ ਜੀ, ਮਾਂ ਬਾਪ ਦੀਆਂ ਨਾ, ਉਹਨਾਂ ਦੀਆਂ ਮਿਹਨਤਾਂ ਦੇ ਨਾਲ, ਉਹਨਾਂ ਨੇ ਮਿਹਨਤ ਅਸੀਂ ਵੀ ਕੀਤੀ ਹੈ, ਉਹਨਾਂ ਨੇ ਵੀ ਸਾਡੇ 'ਤੇ ਬਹੁਤ ਮਿਹਨਤ ਕੀਤੀ ਹੈ ਸਾਨੂੰ। ਅੱਛਾ ਲਾਲਾ ਜੀ, ਇਹ ਜਿਹੜੀ ਕਬੱਡੀ, ਇੱਕ ਤਾਂ ਤੁਸੀਂ ਖੇਡਦੇ ਹੋ ਨਾ, ਇਹ ਹੱਥ ਲਾ ਕੇ ਨੱਸਣਾ, ਇੱਕ ਚਪੇੜਾ ਚਪਾੜੀ ਵਾਲੀ ਕਬੱਡੀ ਹੈ। ਹਾਂਜੀ, ਉਹ ਨੂਰਾ 'ਚ ਨਹੀਂ ਕਬੱਡੀ ਹੁੰਦੀ?
ਇਹ ਨਾ ਜੀ 2015 ਤੋਂ ਬਾਅਦ ਵੱਡੀ ਟਫ ਬਹੁਤ ਹੁੰਦੀ ਸੀਗੀ ਚੰਡਾਂ ਦੀ ਹੁਣ ਵੀ ਅਸੀਂ ਮੈਚ ਖੇਡੀ ਦੇ ਨੇ ਜਿਹੜੇ ਕਮਿਟਮੈਂਟ ਹੋ ਜਾਂਦੀ ਪਲੇਅਰਾਂ ਦੀ ਆਪਸ ਵਰਨਾ ਜਿਹੜੀ ਚਪੇੜ ਆ ਉਹਦੇ ਚ ਕੋਈ ਕੰਪਰੋਮਾਈਜ਼ ਨਹੀਂ। ਅੱਛਾ ਚਪੇੜ ਵਾਲੀ ਕਬੱਡੀ ਚ ਪੈਸਾ ਜ਼ਿਆਦਾ ਨਹੀਂ ਦੇਖੀਦਾ ਅਸੀਂ ਜਨਾਬ ਵਾਲੀ ਜਿਹੜਾ ਦੂਸਰੇ ਕਬੱਡਰ ਨੂੰ ਭੰਨ ਰਿਹਾ ਹੁੰਦਾ ਤੇ ਜਨਾਬ ਆਵਾਮ ਮਹਿੰਜ ਪੈਸੇ ਉਹਨਾਂ ਤੇ ਸੁੱਟਦੀ ਜੀ ਬਿਲਕੁਲ ਏਦਾਂ ਹੀ ਚੰਡਾਂ ਵਾਲੀ ਜਿਹੜੀ ਕਬੱਡੀ ਉਹਦੇ 'ਚ ਪੈਸਾ ਜ਼ਿਆਦਾ ਸਰਕਲ ਕਬੱਡੀ ਨਾਲੋਂ। ਅੱਛਾ ਅਤੇ ਕਿਉਂਕਿ ਉਹ ਸਾਡੇ ਪਾਕਿਸਤਾਨ 'ਚ ਖੇਲੀ ਵੀ ਜ਼ਿਆਦਾ ਜਾਂਦੀ ਹੈ। ਸਹੀ ਜਿਹੜੀ ਸਰਕਲ ਕਬੱਡੀ ਹੈ ਇਹ ਸਿਰਫ ਡਿਵੀਜ਼ਨ ਫੈਸਲਾਬਾਦ ਹੋ ਗਿਆ, ਸਾਹੀਵਾਲ, ਚੀਚਾ ਉਦਨੀ, ਸਰਗੋਦਾ, ਆਪਣਾ ਇਹਨਾਂ ਸ਼ਹਿਰਾਂ 'ਚ ਜ਼ਿਆਦਾ ਖੇਲੀ ਜਾਂਦੀ ਹੈ, ਜ਼ਿਆਦਾ ਫੈਸਲਾਬਾਦ 'ਚ। ਬਾਕੀ ਤੁਸੀਂ ਕਰਾਚੀ ਚਲੇ ਜਾਓ ਜਾਂ ਕਿਸੇ ਵੀ ਪਾਕਿਸਤਾਨ ਦੇ ਕਿਸੇ ਕੋਨੇ 'ਚ ਵੀ ਉਹ ਤੁਹਾਨੂੰ ਚੰਡਾਂ ਵਾਲੀ ਖੇਲਣੀ ਪੈਣੀ ਹੈ ਅਤੇ ਤਾਂ ਕਰਕੇ ਫਿਰ ਇਹ ਕਬੱਡੀ ਜ਼ਿਆਦਾ ਖੇਲੀ ਜਾਂਦੀ ਹੈ। ਅਤੇ ਲਾਲਾ ਜਿਸ ਲੈਵਲ 'ਤੇ ਤੁਸੀਂ ਪਲੇਅਰ ਹੋ ਤੁਹਾਨੂੰ ਆਸਟ੍ਰੇਲੀਆ ਜਾਂ ਕੈਨੇਡਾ ਨੇ ਆਪਣੀ ਸ਼ਹਿਰੀਅਤ ਆਫਰ ਨਹੀਂ ਕੀਤੀ ਕਿ ਯਾਰ ਤੁਸੀਂ ਸਾਡੇ ਵੱਲੋਂ ਖੇਡਿਆ ਕਰੋ ਅਤੇ ਸਾਡੇ ਸ਼ਹਿਰੀ ਬਣ ਜਾਓ? ਨਹੀਂ ਜੀ, ਅਸੀਂ ਇੱਥੇ ਇਹ ਵੀ ਅੱਲਾ ਦਾ ਸ਼ੁਕਰ ਹੈ ਕਿ ਸਾਡੇ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਸਾਨੂੰ ਜੋਬਾਂ ਦਿੱਤੀਆਂ ਹੋਈਆਂ ਨੇ ਐਜ਼ ਏ ਸਪੋਰਟਸਮੈਨ। ਵਾਪਡਾ ਦੀ ਟੀਮ ਹੈ, ਪਾਕਿਸਤਾਨ ਏਅਰਫੋਰਸ ਦੀ, ਪਾਕਿਸਤਾਨ ਆਰਮੀ ਦੀ, ਨੇਵੀ ਦੀ, ਰੇਲਵੇ, ਸੂਈ ਗੈਸ। ਤੁਸੀਂ ਕਿਹੜੇ ਡਿਪਾਰਟਮੈਂਟ ਨਾਲ? ਮੈਂ ਪਾਕਿਸਤਾਨ ਏਅਰਫੋਰਸ ਨਾਲ। ਅੱਛੀ ਤਨਖਾਹ ਹੈ ਤੁਹਾਡੀ? ਜੀ ਅੱਲਾ ਦਾ ਸ਼ੁਕਰ। ਲਓ ਜੀ ਨਾਜ਼ਰੀਨ, ਲਾਲਾ ਬੈਦੁੱਲਾ ਕੰਬੋਜ ਸਾਹਿਬ ਦੀ ਤੁਸੀਂ ਗੱਪਸ਼ੱਪ ਸੁਣ ਰਹੇ ਸੋ। ਅਗਲਾ ਵਰਲਡ ਕੱਪ ਇਹਨਾਂ ਨੇ ਦੱਸਿਆ ਵੀ 2024 ਚ ਹੋ ਰਿਹਾ, ਅਲੱਗ ਕਰੇ ਹੋ ਜਾਏ ਕੌਡੀ ਦਾ ਇਹ ਵਰਲਡ ਕੱਪ, ਕਿਉਂਕਿ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਉਹ ਤਾਂ ਤੁਹਾਡੇ ਸਾਹਮਣੇ ਨੇ। ਵੈਸੇ ਕ੍ਰਿਕਟ ਹੋ ਰਹੀ ਹੈ ਤਾਂ ਕੌਡੀ ਵੀ ਹੋ ਜਾਣੀ ਚਾਹੀਦੀ ਹੈ, ਔਰ ਉਹ ਪਾਕਿਸਤਾਨ ਦਾ ਹੱਕ ਵੀ ਹੈ, ਲੇਕਿਨ ਪਾਕਿਸਤਾਨ ਦੇ ਇੰਡੀਆ ਨਾਲ ਮਾਮਲਾਤ ਵੀ ਹਮੇਸ਼ਾ ਖਰਾਬ ਹੀ ਰਹਿੰਦੇ ਨੇ। ਸ਼ਾਇਦ ਕੌਡੀ ਵਾਲੇ ਮਾਮਲੇ 'ਚ, ਕਿਉਂਕਿ ਉਹ ਦੂਜੇ ਪਾਸੇ ਸਿੱਖਾਂ ਨੂੰ ਵੀ ਬੜਾ ਸ਼ੌਕ ਹੈ ਕੌਡੀ ਦਾ ਅਤੇ ਸਾਨੂੰ ਵੀ ਬੜਾ ਸ਼ੌਕ ਹੈ ਇਹਨਾਂ ਦਾ ਖੇਡ ਵੇਖਣ ਦਾ, ਅਤੇ ਵੇਖਦੇ ਹਾਂ ਅੱਗੇ ਚੱਲ ਕੇ ਕੀ ਹੁੰਦਾ। ਅਤੇ ਲਾਲਾ ਬੈਦੁੱਲਾ ਸਾਹਿਬ ਕੋਲੋਂ ਅੱਜ ਅਸੀਂ ਇਜਾਜ਼ਤ ਲੈਂਦੇ ਹਾਂ ਅਤੇ ਫਿਰ ਕਿਸੇ ਟਾਈਮ ਫਿਰ ਇਹਨਾਂ ਨੂੰ ਤਕਲੀਫ ਦੇਵਾਂਗੇ। ਬਹੁਤ ਸ਼ੁਕਰੀਆ ਲਾਲਾ ਜੀ, ਬਹੁਤ ਸ਼ੁਕਰੀਆ। ਅਤੇ ਸ਼ਮਸ਼ਾਦ ਮਾਂਗਟ ਅਤੇ ਲਾਲਾ ਬੈਦੁੱਲਾ ਕੰਬੋ ਨੂੰ ਦਿਓ ਇਜਾਜ਼ਤ, ਰੱਬ ਰਾਖਾ।